गोलमाल है भाई सब गोलमाल है। अस्सलाम वालेकुम। वालेकुम सलाम। ਕੀ ਹਾਲ ਆ? ਠੀਕ ਠਾਕ ਜਨਾਬ, ਤੁਸੀਂ ਸੁਣਾਓ? ਵਧੀਆ ਜਨਾਬ। ਸਿਹਤ ਵੀ ਠੀਕ ਹੈ? ਅਲਹਮਦੁਲਿਲਾ। ਹੋਰ ਸੁਣਾਓ ਕੀ ਹੋ ਰਿਹਾ? ਕੋਈ ਨਹੀਂ, ਡਿਊਟੀ ਕਰ ਰਹੇ ਸਰ। ਇਹ ਤਾਂ ਫਿਰ ਪੱਕੀ ਡਿਊਟੀ ਹੋਈ ਨਾ ਆਪਣੀ। ਹਾਂਜੀ ਜਨਾਬ। ਹੋਰ ਸੁਣਾ, ਪਰੇਸ਼ਾਨ ਜਿਹਾ ਲੱਗ ਰਿਹਾ ਯਾਰ। ਇੱਕ ਬੰਦੇ ਕੋ ਪੈਸੇ ਲਿਆ ਸੀ 6 ਮਹੀਨਿਆਂ ਦਾ ਕਾਰਾ ਸੀ, 2 ਮਹੀਨੇ ਹੋਇਆ ਤੇ ਮੰਗੀ ਜਾ ਰਿਹਾ। ਤੇ ਦੇ ਛੱਡ ਪਰਾਂ ਯਾਰ, ਇਹ ਆਪਣੀਆਂ ਕਿੱਥੋਂ ਆ ਯਾਰ। ਫੇਰ ਕੀ ਆ, ਕੋਈ ਇੱਕ ਅੱਧੀ ਤਾਂ ਤੇਰੀ ਹੋ ਸਕੇਗੀ ਯਾਰ। ਬਸ ਅਸੀਂ ਤੇ ਕਰ ਰਹੇ ਮਜ਼ਦੂਰੀ। ਚੱਲ ਮਜ਼ਦੂਰੀ ਤੇ ਮੰਨਿਆ ਕਰ ਰਹੇ ਆ, ਕੋਈ ਇੱਕ ਅੱਧਾ ਜਾਨਵਰ ਬੰਦਾ ਛੱਡ ਹੀ ਦਿੰਦਾ ਕਿ ਯਾਰ ਆਹ ਸਾਡਾ ਵਾ, ਆਹ ਛਤਰਾ ਮੇਰਾ ਹੈਗਾ ਫਿਰ ਤੇ ਵੇਚ ਛੱਡ ਇਹਨੂੰ। ਲੈ ਹੈਗਾ ਕੋਈ ਵਪਾਰੀ ਦੀ ਇੱਕ ਦੋਸਤ ਹੈਗਾ ਯਾਰ, ਬਿਲੂ ਉਹਨੇ ਕਿਹਾ ਸੀ ਲੈ ਕੇ ਤੇ, ਲੇਕਿਨ ਉਹਨੇ ਕਿਹਾ ਸੀ ਛੋਟਾ ਲੈ ਕੇ ਦੇ ਤੇ ਕਾਫੀ ਵੱਡਾ ਲੱਗ ਰਿਹਾ। ਇਹ ਹੈਗਾ 50,000 ਰੁਪਏ ਦਾ। ਤੇ ਪੈਸੇ ਤੂੰ ਕਿੰਨੇ ਦੇਣੇ? 40,000 ਰੁਪਏ। ਤੇ ਕੁਝ ਹੋਰ ਛੋਟਾ ਵੇਲਾ ਕਿ ਹੈ ਹੀ ਇਹ ਹੈ? ਇਹੀ ਆ ਬਸ ਵੇਚਣ ਵਾਲਾ। ਚਲੋ ਕਿਹੜਾ ਛਤਰਾ ਲੈ ਕੇ ਪਿਆ? ਆ ਫੈਸਲ ਭਾਈ ਤੈਨੂੰ ਛਤਰਾ ਦਿਖਾਵਾਂ। ਚੱਲ ਦਿਖਾ ਯਾਰ, ਨਾਲੇ ਮੈਂ ਉਹਨੂੰ ਫੋਨ ਕਰਦਾ ਵਾ, ਉਹ ਹੁੰਦਾ ਉਹਨੇ। गोलमाल है भाई सब गोलमाल है। गोलमाल है भाई सब गोलमाल है। ਆ ਤੇ ਸੋਨਾ ਯਾਰ, ਤੂੰ ਕਿਹਾ ਸੀ ਜਾਨਵਰ ਲੈਣਾ ਵਾ, ਅੱਜ ਵੇਚਿਆ ਤੇ ਚੱਲ ਆ ਜਾ ਉੱਥੇ। ਆ ਨਹਿਰ ਦੇ ਨਾਲ ਹੈਗਾ ਇੱਕ ਵਾਹਨ, ਉੱਥੇ ਆ ਜਾ। ਚੱਲ ਠੀਕ, ਚੱਲ ਹੁੰਦਾ ਯਾਰ, ਤੇਰਾ ਵੀ ਅੱਜ ਨਾ ਕੰਡਾ ਕੱਢ ਦੇ। ਛਤਰਾ ਤਾਂ ਸੋਨਾ ਕਿੰਨੇ ਫਾਈਨਲ ਦੱਸ ਨਾ, ਕਿੰਨੇ ਦਾ ਦੇ ਦੇ। 50,000 ਤੋਂ ਘੱਟ ਨਹੀਂ ਦੇਣਾ ਭਾਜੀ ਆਪਾਂ। ਯਾਰ ਉਹ ਵੀ ਆਪਣਾ ਬੰਦਾ ਵਾ, ਭਰਾ ਵਾ, ਦੋਸਤ ਆ ਯਾਰ। ਅਸੀਂ ਵੀ ਤਾਂ ਮਿਹਨਤ ਕਰਨ ਦਾ, ਅਸੀਂ ਜ਼ਿਆਦਾ ਮੰਗੇ ਨਹੀਂ ਕਰ ਰਹੇ, ਜ਼ਿਆਦਾ ਨਹੀਂ ਕੋਈ ਜ਼ਿਆਦਾ ਮੁਨਾਸਿਬ ਹੈ। ਨਹੀਂ ਭਾਜੀ, ਇਹ ਫਾਈਨਲ ਤੁਹਾਨੂੰ ਦੱਸੇ, ਜ਼ਿਆਦਾ ਨਹੀਂ ਮੰਗੇ ਤਾਂ ਆਂਦਾ ਵਾ ਤੇ ਨਾ ਆਪਾਂ। ਹੋਰ ਸੁਣਾ, ਸਭ ਘਰ-ਬਾਰ ਠੀਕ ਹੈ? ਅਲਹਮਦੁਲਿਲਾ ਜਨਾਬ। ਛੱਡ ਦੋ ਭਾਜੀ ਨੂੰ, ਜਾਣ ਦੋ। गोलमाल है भाई सब गोलमाल है। गोलमाल है भाई सब गोलमाल। ਉਹ ਆ ਗਿਆ, ਚਲਾ ਉੱਥੇ ਤੈਨੂੰ ਅੱਜ ਬਚਾਈਏ ਤੇਰਾ। ਆ ਜਾ। गोलमाल है भाई सब गोलमाल। फैसल भाई नाम जनाब, ठीक हो? ਹਾਂਜੀ ਅਲਹਮਦੁਲਿਲਾ। ਹਾਂਜੀ ਮੁਸਤਫਾ ਭਾਈ, ਠੀਕ ਠਾਕ। ਲੱਗਦਾ ਜਾਣਦੇ ਜੋ ਇੱਕ ਦੂਜੇ ਨੂੰ। ਮੁਸਤਫਾ ਕੋਲ ਜਿਹੜਾ ਹੈਗਾ ਸੌਦਾ ਅੱਗੇ ਵੀ ਲੈ ਲਓ ਜਾਈਦਾ। ਅੱਛਾ ਹਾਂਜੀ, ਪੁਰਾਣੇ ਜਿਹੜੇ ਗਾਹਕ ਹੈਗੇ ਨੇ ਆਪਣੇ। ਚੱਲ ਫਿਰ ਇੱਥੇ ਆ ਛਤਰਾ। ਕਿਹੜਾ ਛਤਰਾ ਭਾਈ? ਆ ਭਾਈ ਤੇ ਮੁਸਤਫਾ ਤੂੰ ਮੈਨੂੰ ਡਾਇਰੈਕਟ ਕਾਲ ਕਰ ਲੈਂਦਾ ਯਾਰ, ਕਿਆ ਫੈਸਲ ਮਿਲ ਪਾਣਾ। ਯਾਰ ਫੈਸਲ ਭਾਈ ਆਏ ਸੀ, ਤੁਹਾਨੂੰ ਆਦੀ ਦਾਸਤਾਨ ਸੁਣਾਈਏ। ਮੈਂ ਕਿ ਇੱਕ ਬੰਦੇ ਦੇ ਪੈਸੇ ਦੇਣੇ ਨੇ, ਕਹਿੰਦਾ ਮੇਰੇ ਕੋਲ ਵਪਾਰੀ ਹੈਗਾ। ਅੱਛਾ, ਮੈਂ ਕਿਹਾ ਚਲੋ ਬੁਲਾ ਲਓ। ਅੱਛਾ ਦੋਂਦਾ? ਹਾਂਜੀ ਚੰਗਾ ਮਾਸ਼ਾਅੱਲਾ ਸ਼ੁਕਰ। ਅੱਛਾ ਕੀ ਮੁਸਤਫਾ ਡਿਮਾਂਡ ਦਿੰਦੇ? ਇਹਦੀ ਭਾਈ ਡਿਮਾਂਡ 50,000 ਹੈ। ਤੈਨੂੰ ਪਤਾ ਮੈਂ ਸਰਾਣਾ ਬੰਦਾ ਹੈ। ਚੱਲ ਤੁਸੀਂ ਦੱਸ ਦੋ, ਅਸੀਂ ਤਾਂ ਦੱਸ ਦਿੱਤਾ। ਚੱਲ ਕੋਈ ਮੁਨਾਸਬ ਕਰ ਲਾ ਹੁਣ, ਉਹ ਵੀ ਆਇਆ, ਜਾਣ ਪਛਾਣ ਨਿਕਲ ਆਈ ਹੈ। ਸਰ ਬੋਲੋ ਤੁਸੀਂ। ਨਹੀਂ ਤੂੰ ਬੱਚਾ ਤੇ ਮੁਸਤਫਾ ਤੂੰ ਵੀ ਨਹੀਂ ਹੈ ਹੁਣ। 50,000 ਨਹੀਂ ਯਾਰ, ਕਰਨ ਵਾਲੀ ਗੱਲ ਕਰ। ਮੈਂ ਕਿਹਾ ਜਨਾਬ ਤੁਸੀਂ ਬੋਲੋ ਕੀ ਚਾਹੁੰਦੇ ਹੋ। ਚੱਲ ਤੂੰ ਦੱਸ ਯਾਰ ਕਿੰਨੇ ਦੇ? ਇਹ ਮੁਸਤਫਾ 35 ਦੇ ਰਾਉਂਡ ਬਾਉਂਡ ਹੈ। ਨਹੀਂ ਯਾਰ ਲੈਣ ਵਾਲੀ ਗੱਲ ਕਰਨਾ ਨਾ, ਉਹਦਾ ਰੱਖ ਨਾ ਉਹਦਾ ਰੱਖ। ਨੂਰ ਭਾਈ ਜੇ ਤੁਸੀਂ ਲਿਜਾਣਾ ਨਾ ਤਾਂ 45,000 ਦਾ ਲੈ ਜਾਓ, ਇਸ ਤੋਂ ਘੱਟ ਨਹੀਂ ਆਪਾਂ ਰੁਪਈਆ ਵੀ ਕਰਨਾ। ਅੱਛਾ, ਜਿਹੜਾ 5,000 ਛੱਡਿਆ ਹੁਣ ਫੈਸਲ ਦਾ ਕਰਕੇ ਛੱਡਿਆ ਯਾਰ, ਉਹ ਫੇਰ ਉਹ ਵੀ ਤਦੇ ਤਲਕ ਨਾਲ ਆਇਆ। ਆਪਾਂ ਖੈਰ ਕਰੇ ਜਾਂ 5 ਹੁੰਦਾ ਛੱਡ ਦਿੱਤਾ, ਕੋਈ 5-7 ਮੇਰਾ ਛੱਡ। ਮੈਂ ਵੀ ਜ਼ਰਾ ਤਲਕ ਵਾਲਾ ਹੀ ਆ, ਪੁਰਾਣਾ ਹੀ ਆ ਨਾ। ਇੰਨੀ ਨਹੀਂ ਕਮਾਈ ਹੈਗੀ। ਚੱਲ ਯਾਰ ਤੂੰ ਐ ਨੀ ਕਰ, 5 ਇੱਧਰ ਛੱਡਤਾ, ਉਤਲਾ 5 ਰਹਿ ਗਿਆ। 27 ਹੁੰਦਾ ਕਰ ਲਾ, 27 ਦਾ ਕਰ ਲਾ, 7 ਦੇ 42 ਚ ਦੇ ਪਰ। ਉਹ ਯਾਰ ਬਸ ਠੀਕ ਆ, ਉਹਦਾ ਵਕਤ ਯਾਰ ਸਾਡੇ 42 ਠੀਕ ਆ। ਨਹੀਂ ਹੁੰਦਾ ਮੇਰੀ ਗੱਲ ਤਾਂ ਨਾ, ਉਹ ਵੀ ਮਾੜਾ ਬੰਦਾ ਵਾ। 45,000 ਚ ਭਾਈ ਨੂੰ ਤਮੂਰ ਨੂੰ ਦੇ ਦਿੱਤਾ। ਚੱਲ ਬਿਆਨਾ ਦੇ ਯਾਰ, ਇਹਨੂੰ ਫਾਈਨਲ ਕਰ ਦੇ। ਚੱਲ ਠੀਕ ਹੈ ਭਾਈ ਦੇ ਦੋ ਹੁਣ। ਤੈਨੂੰ ਵੀ 3,000 ਛੱਡਦਾ, 5,000 ਉਹਦੇ ਮੂੰਹ ਨੂੰ ਛੱਡ ਦਿੱਤਾ। ਚੱਲ ਇਹ ਤੇ ਰਾਜ਼ੀ ਹੈ, ਤੂੰ ਰਾਜ਼ੀ ਹੈ? ਮੈਂ ਖੁਸ਼ ਆ, ਅੱਲਾ ਪਾਕ ਰੋਜ਼ੀ। 40,000 ਮੈਂ ਇੱਕ ਬੰਦੇ ਦਾ ਦੇਣਾ ਹੈ। ਚਲੋ 2,000 ਮੈਂ ਖਾ ਪੀ ਲਵਾਂਗਾ, ਤੁਹਾਨੂੰ ਰਾਤ ਨੂੰ ਪੀਜ਼ਾ ਖਵਾ ਦਾਂਗਾ। ਚੱਲ ਖਵਾ ਦਾਂਗੇ, ਦੇ ਯਾਰ ਬਿਆਨਾ। ਚੱਲ ਨਹੀਂ ਕਰ, 2,000 ਬਿਆਨਾ ਫੜ, ਬਾਕੀ ਜਿਹੜਾ 40 ਰਹਿ ਗਿਆ, 500 ਵੀ ਉਤਲਾ ਨਾ। ਚੱਲ ਠੀਕ ਹੈ, ਛੱਡ ਦੇ ਯਾਰ। ਠੀਕ ਹੋ ਗਿਆ ਭਾਜੀ, ਠੀਕ ਹੋ ਗਿਆ। ਜੋ ਛਤਰਾ ਲੈਣ ਆਇਆ, ਬਾਕੀ ਤੇ ਕਲੀਅਰ ਕਰ। ਠੀਕ ਹੋ ਗਿਆ। ਚਲ ਬਾਈ, ਕਿਸੇ ਭਾਈ ਨੂੰ ਬੱਕਰਾ ਛਤਰਾ ਚਾਹੀਦਾ ਹੋਵੇ, ਇਸ ਭਾਈ ਨਾਲ ਰਾਬਤਾ ਕਰ ਸਕਦਾ ਵਾ। ਠੀਕ ਆ, ਕੁਰਬਾਨੀ ਲਈ ਵੀ, ਹਕੀਕਿਆਂ ਤੇ ਕਰਨ ਲਈ ਵੀ, ਕਿਸ ਚੀਜ਼ ਲਈ ਬੱਕਰਾ ਚਾਹੀਦਾ ਵਾ, ਮੁਨਾਸਬ ਰੇਟ ਨਾਲ ਮਿਲੇਗਾ।